हाँ जी, ਸਾਸਿਕਾ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਪ੍ਰਤਾਪ ਨੇਟ ਦਾ YouTube ਚੈਨਲ। ਜਿਵੇਂ ਤੁਹਾਨੂੰ ਪਤਾ ਵੀ ਆਪਾਂ ਅੱਗੇ ਵੀ ਨੌਲੇਜ ਵਾਲੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਅੱਜ ਆਪਾਂ ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਏ ਤੁਹਾਡੇ ਲਈ। ਸਭ ਤੋਂ ਪਹਿਲਾਂ ਜੇ ਕਿਸੇ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਇਦਾਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ। ਤੇ ਅੱਜ ਆਪਣੀ ਵੀਡੀਓ ਹੈਗੀ ਆ ਸੁਰਿੰਦਰ ਨਵਾਂ ਨਵਾਂ ਜਾ ਕੇ ਆਇਆ ਇੰਡੀਆ, ਤੇ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਵੀ ਇੰਡੀਆ ਜਾਣ ਤੋਂ ਪਹਿਲਾਂ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਕਰਨੀਆਂ ਨੇ ਮਸਟ, ਜਿਹੜੀਆਂ ਤੁਹਾਨੂੰ ਕਿ ਬਾਅਦ ਤੋਂ ਸਫ਼ਰ ਦੇ ਵਿੱਚ ਜਾਂ ਜੇ ਤੁਸੀਂ ਏਅਰਪੋਰਟ ਤੇ ਜਾਣਾ ਤੁਹਾਨੂੰ ਟਰਬਲ ਨਾ ਆਵੇ। ਤੇ ਤੁਸੀਂ ਤੁਹਾਨੂੰ ਦੱਸਾਂਗੇ ਕੋਵਿਡ ਟੈਸਟ ਬਾਰੇ ਕਿ ਕਿੰਨੇ ਘੰਟੇ ਤੁਸੀਂ ਪਹਿਲਾਂ ਕੋਵਿਡ ਟੈਸਟ ਕਰਾਉਣਾ ਹੈ, ਕਿੱਥੋਂ ਕਰਾਉਣਾ ਹੈ, ਤੇ ਸਾਰਾ ਤੁਹਾਨੂੰ ਇਹ ਆਪਦਾ ਐਕਸਪੀਰੀਅੰਸ ਦੱਸੂਗਾ, ਕਿਉਂਕਿ ਇਹ ਜਾ ਕੇ ਆਇਆ ਹੈ ਨਵਾਂ ਨਵਾਂ, ਤੇ ਇਹ ਆਪਦਾ ਐਕਸਪੀਰੀਅੰਸ ਦੱਸੂਗਾ ਵੀ ਕਿੱਦਾਂ ਕਿੱਦਾਂ ਸਾਰੀਆਂ ਚੀਜ਼ਾਂ ਤੁਸੀਂ ਕਰਾਉਣੀਆਂ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਕਿ ਮੈਂ ਜਦੋਂ ਇੰਡੀਆ ਜਾ ਕੇ ਆਇਆ ਸੀਗਾ ਤੇ ਮੈਨੂੰ ਕਿਹੜੇ ਕਿਹੜੇ ਡਾਕੂਮੈਂਟਸ ਕੈਰੀ ਕਰਨੇ ਪਏ ਸੀਗੇ। ਤੇ ਸਭ ਤੋਂ ਪਹਿਲਾਂ ਮੈਨੂੰ ਕੋਵਿਡ ਟੈਸਟ ਕਰਾਉਣਾ ਪਿਆ ਸੀਗਾ, ਜਿਹੜਾ ਕਿ ਮੈਂ ਲਾਈਫ ਲੈਬ ਤੋਂ ਕਰਾਇਆ ਸੀਗਾ। ਮੈਂ ਸਰਚ ਕੀਤਾ ਆਪਣੇ ਕਿ ਲੋਕਲ ਏਰੀਆ 'ਚ ਕਿਹੜੀ ਲੈਬ ਮੈਨੂੰ ਲਾਗੇ ਪੈਂਦੀ ਆ। ਤੇ ਮੈਂ ਸਭ ਤੋਂ ਪਹਿਲਾਂ ਮੇਕ ਸ਼ੋਰ ਕਰ ਲਿਓ ਕਿ ਤੁਸੀਂ ਅਪਾਇੰਟਮੈਂਟ ਜ਼ਰੂਰ ਲੈ ਲਿਓ ਕਿ ਜਿੰਨਾਂ ਤੁਹਾਨੂੰ ਅੱਗੇ ਜਾ ਕੇ ਟ੍ਰਬਲ ਨਾ ਆਵੇ। ਤੇ ਇਹ ਵਿਦਇਨ 48 ਆਰਸ 'ਚ ਹੋਣੀ ਚਾਹੀਦੀ ਹੈ, ਜਿੱਦਾਂ 48 ਘੰਟੇ ਦੇ ਵਿੱਚ ਵਿੱਚ ਫਲਾਈਟ ਤੁਹਾਡੀ ਟੇਕ ਆਫ ਕਰਨ ਦੇ। ਸੋ ਇਹੀ ਵੈਲਿਡ ਆ, ਕਿਉਂਕਿ ਜੇ ਤੁਸੀਂ ਪਹਿਲਾਂ ਕਰਾ ਲਈ ਤੇ ਤੁਹਾਡੀ ਵੈਲਿਡ ਨਹੀਂ ਰਹਿਣੀ ਐਜ਼ ਪਰ ਗਵਰਨਮੈਂਟ ਰੂਲ। ਇਹ ਸਭ ਨੂੰ ਵਧੀਆ ਕਿ ਤੁਹਾਡੇ ਲਈ ਹੈਲਪਫੁਲ ਰਹੂਗਾ ਕਿ ਜੇ ਤੁਸੀਂ ਐਡਵਾਂਸ ਚੱਲਦੇ ਆ ਤੇ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰੋਗੇ ਤੇ ਉਹਨਾਂ ਤੁਹਾਨੂੰ ਟਾਈਮ ਦੇ ਦੇਣਾ, ਤੁਹਾਡੀ ਈਮੇਲ ਤੇ ਜਾਂ ਫੋਨ ਨੰਬਰ ਤੇ ਤੁਹਾਨੂੰ ਮਿਲ ਜਾਊਗਾ, ਹਨਾ। ਤੇ ਉਹਦੇ ਤੇ ਤੁਸੀਂ ਜਾ ਕੇ ਦੇਖਣਾ, ਜੇ ਤੁਸੀਂ ਵਿਜ਼ਿਟ ਕਰਨਾ ਤੇ ਤੁਹਾਨੂੰ ਲਾਈਨ ਅਪ 'ਚ ਨਹੀਂ ਖੜਨਾ ਪੈਣਾ। ਇਹ ਵੀ ਤੁਹਾਡੇ ਲਈ ਬਹੁਤ ਵਧੀਆ ਚੀਜ਼ ਹੈ, ਹਨਾ, ਕਿ ਤੁਹਾਡਾ ਟਾਈਮ ਵੇਸਟ ਨਹੀਂ ਹੁੰਦਾ। ਤੁਸੀਂ ਜਾ ਕੇ ਆਪਣਾ ਟੈਸਟ ਸੈਂਪਲ ਦੇ ਆਓਗੇ ਉੱਤੇ, ਉਹਨਾਂ ਨੇ ਤੁਹਾਨੂੰ ਈਮੇਲ ਭੇਜਣੀ ਆ, ਉਹਦੇ ਤੇ ਉਹਨਾਂ ਕਹਿਣਾ, ਉਹਦੇ ਤੇ ਲਿਖਿਆ ਹੋਊਗਾ ਕਿ ਅਸੀਂ ਤੁਹਾਡਾ ਸੈਂਪਲ ਲੈ ਲਿਆ ਤੇ ਵਿਦਇਨ 24 ਆਵਰਸ ਤੁਹਾਨੂੰ ਅਸੀਂ ਤੁਹਾਡਾ ਟੈਸਟ ਦਾ ਰਿਜ਼ਲਟ ਇਸ ਈਮੇਲ ਤੇ ਸੈਂਡ ਕਰ ਦਾਂਗੇ। ਤੇ ਇੱਕ ਕਨਫਰਮੇਸ਼ਨ ਈਮੇਲ, ਕਨਫਰਮੇਸ਼ਨ ਈਮੇਲ ਆਊਗੀ, ਤੁਹਾਡਾ ਟੈਸਟ ਹੋ ਚੁੱਕਿਆ ਹੈ, ਅਸੀਂ ਹਾਂਜੀ ਤੁਹਾਨੂੰ ਅਸੀਂ ਰਿਜ਼ਲਟ ਦੇਵਾਂਗੇ ਅਗਲੇ ਕਿੰਨੇ ਘੰਟਿਆਂ 'ਚ, ਵਿਦਇਨ ਅਗਲੇ ਦਿਨ 24 ਨੈਕਸਟ ਡੇ, ਹਾਂਜੀ ਵਿਦਇਨ 24 ਆਵਰਸ, ਹਾਂਜੀ। ਤੇ ਉਦੋਂ ਬਾਅਦ ਉਹਦੇ ਤੋਂ ਬਾਅਦ ਉਹ ਤੁਹਾਨੂੰ ਜਦੋਂ ਈ ਉਹ 24 ਘੰਟੇ ਤੋਂ ਬਾਅਦ ਤੁਹਾਨੂੰ ਜਦੋਂ ਈਮੇਲ ਆਊਗੀ ਤੇ ਉਹਦੇ 'ਚ ਇੱਕ ਲਿੰਕ ਆਊਗਾ, ਲਿੰਕ ਦੇ ਵਿੱਚ ਤੁਹਾਡੀ ਆਈਡੀ ਹੋਊਗੀ। ਤੇ ਉਹ ਲਿੰਕ ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤੇ ਲਾਈਫ ਲੈਬ ਦੀ ਅਫੀਸ਼ੀਅਲ ਵੈਬਸਾਈਟ ਓਪਨ ਹੋ ਜਾਂਦੀ ਆ, ਜਿਹਦੇ ਵਿੱਚ ਤੁਹਾਡਾ ਰਿਜ਼ਲਟ ਹੁੰਦਾ। ਤੇ ਉਹਦੇ ਰਿਜ਼ਲਟ ਤੇ ਤੁਸੀਂ ਕਲਿੱਕ ਕਰੋਗੇ ਤੇ ਤੁਹਾਡੀ ਇੱਕ ਪੀਡੀਐਫ ਫਾਈਲ ਤੇ ਸਾਰਾ ਕੁਝ ਪੀਸੀਆਰ ਰਿਪੋਰਟ ਆ ਜਾਂਦੀ ਆ। ਉਹਦੇ 'ਚ ਤੁਹਾਡਾ ਜਿਵੇਂ ਮੇਰਾ ਤੇ ਨੈਗੇਟਿਵ ਸੀਗਾ ਤੇ ਹੋਪਫੁਲੀ ਤੁਹਾਡਾ ਸਾਰਿਆਂ ਦਾ ਵੀ ਨੈਗੇਟਿਵ ਹੀ ਹੋਵੇ। ਤੇ ਉਹ ਰਿਪੋਰਟ ਆਪਾਂ ਦਿਖਾਉਣੀ ਹੁੰਦੀ ਆ ਜਦੋਂ ਆਪਾਂ ਏਅਰਪੋਰਟ ਤੇ ਪਹੁੰਚਦੇ ਆ, ਕਿਉਂਕਿ ਜੇ ਤੁਹਾਡੇ ਕੋਲ ਵੈਲਿਡ ਰਿਪੋਰਟ ਹੈਗੀ ਆ ਤਾਂ ਹੀ ਤੁਹਾਨੂੰ ਏਅਰਪੋਰਟ ਦੇ ਅੰਦਰ ਉਹਨਾਂ ਐਂਟਰੀ ਦੇਣੀ ਆ, ਤਾਂ ਹੀ ਤੁਸੀਂ ਬੋਰਡਿੰਗ ਆਪਣਾ ਕਰ ਸਕਦੇ ਆ। ਅਦਰਵਾਈਜ਼ ਤੁਸੀਂ ਬੋਰਡਿੰਗ ਦੀ ਵੀ ਤੁਹਾਨੂੰ ਉਹਨਾਂ ਨੇ ਐਂਟਰੀ ਨਹੀਂ ਦੇਣੀ। ਕੋਵਿਡ ਟੈਸਟ ਦਾ ਪੀਡੀਐਫ ਜਿਵੇਂ ਤੁਹਾਨੂੰ ਤੁਹਾਡੇ ਈਮੇਲ ਤੇ ਆ ਗਿਆ, ਹਨਾ। ਤੇ ਦੈਨ ਉਹਦੇ ਤੋਂ ਬਾਅਦ ਇੱਕ ਹੋਰ ਫਾਰਮ ਆ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਫਾਰਮ ਆ, ਤੇ ਉਹ ਉਹਦਾ ਨਾਮ ਏਅਰ ਸੁਵਿਧਾ ਦੇ ਨਾਮ ਤੋਂ ਆ। ਤੇ ਉਹ ਏਅਰ ਸੁਵਿਧਾ ਦਾ ਫਾਰਮ ਤੁਸੀਂ ਲੌਗਇਨ ਕਰਕੇ ਉਹਦੇ ਤੇ ਆਈਡੀ ਬਣਾ ਕੇ ਉਹਦੇ ਵਿੱਚ 4 ਡਾਕੂਮੈਂਟ ਤੁਸੀਂ ਅਪਲੋਡ ਕਰਨੇ ਆ ਤੇ ਆਪਣੀ ਡਿਟੇਲ ਵੀ ਭਰਨੀ ਆ ਐਜ਼ ਪਰ ਯੋਰ ਪਾਸਪੋਰਟ। ਤੇ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਪ੍ਰੂਫ ਆਫ ਵੈਕਸੀਨੇਸ਼ਨ, ਤੁਹਾਨੂੰ ਕਦੋਂ ਕਿਹੜੇ ਕਿਹੜੇ ਫਸਟ ਡੋਜ਼ ਕਿਹੜੀ ਡੇਟ ਨੂੰ ਲਿਆ, ਤੁਸੀਂ ਸੈਕਿੰਡ ਡੋਜ਼ ਕਿਹੜੀ ਡੇਟ ਨੂੰ ਲਿਆ, ਉਹ ਫਿਲ ਕਰਨਾ ਆ, ਆਪਣੀ ਪਰਸਨਲ ਇਨਫੋਰਮੇਸ਼ਨ, ਤੁਸੀਂ ਇੰਡੀਆ ਕਿਹੜੇ ਸ਼ਹਿਰ 'ਚ ਜਾ ਰਹੇ ਆ ਤੇ ਕਿੱਥੇ ਤੁਸੀਂ ਸਟੇ ਕਰਨਾ, ਉਹ ਸਾਰੀ ਇਨਫੋਰਮੇਸ਼ਨ ਤੁਸੀਂ ਉਹਦੇ ਵਿੱਚ ਫਿਲ ਕਰਨੀ ਆ। ਪ੍ਰੂਫ ਆਫ ਵੈਕਸੀਨੇਸ਼ਨ ਦਾ ਡਾਕੂਮੈਂਟ ਅਪਲੋਡ ਕਰਨ ਤੋਂ ਬਾਅਦ ਤੁਸੀਂ ਆਪਣਾ ਪਾਸਪੋਰਟ ਵੀ ਉਹਦੇ ਤੇ ਅਪਲੋਡ ਕਰਨਾ ਆ, ਤੇ ਜਿਹੜੀ ਤੁਹਾਡੀ ਨੈਗੇਟਿਵ ਟੈਸਟ ਰਿਪੋਰਟ ਆਈ ਆ ਰੀਸੈਂਟ ਵਾਲੀ, ਉਹ ਵੀ ਤੁਸੀਂ ਉਸ ਏਅਰ ਸੁਵਿਧਾ ਫਾਰਮ ਤੇ ਫਿਲ ਕਰਕੇ ਤੇ ਹੋਰ ਉਹਦੇ ਤੇ, ਉਹਦੇ ਵਿੱਚ 4 ਚੀਜ਼ਾਂ ਹੋਣੀਆਂ, ਪਹਿਲੀ ਡੋਜ਼, ਸੈਕਿੰਡ ਡੋਜ਼, ਤੇ ਪ੍ਰੂਫ ਆਫ ਵੈਕਸੀਨੇਸ਼ਨ ਜਿਹੜਾ ਮਤਲਬ ਫੁੱਲੀ ਵੈਕਸੀਨੇਸ਼ਨ ਹਾਂ ਉਹਦਾ ਪ੍ਰੂਫ ਹੋਊਗਾ, ਹਾਂਜੀ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਹੁਣੀ ਟੈਸਟ ਆਪਾਂ ਨੂੰ ਆਇਆ ਹੋਊਗਾ ਨਵਾਂ, ਉਹਦੀ ਰਿਪੋਰਟ ਤੇ ਤੁਹਾਡਾ ਪਾਸਪੋਰਟ ਤੇ ਬਾਕੀ ਜਿਹੜੇ ਡਾਕੂਮੈਂਟ ਮੰਗਣ ਤੇ ਬਾਕੀ ਆ 4 3-4 ਡਾਕੂਮੈਂਟ ਹੁੰਦੇ ਆ ਜਿਨ੍ਹਾਂ ਦੀ ਫੋਟੋਜ਼ ਅਪਲੋਡ ਕਰਨੀ ਹੁੰਦਾ ਆਪਾਂ। ਤੇ ਮੇਕ ਸ਼ੋਰ ਕਿ ਇਹ ਫਾਈਲ ਦਾ ਸਾਈਜ਼ ਛੋਟਾ ਹੋਵੇ, ਕਿ 1 MB ਵਿਦ ਦਾ ਸਾਈਜ਼ ਹੋਵੇ, ਜਾਂ ਜੇ ਜ਼ਿਆਦਾ ਵੱਡਾ ਸਾਈਜ਼ ਹੋਇਆ ਤੁਹਾਡੀ ਫਾਈਲ ਦਾ ਤੇ ਇਹ ਅਪਲੋਡ ਨਹੀਂ ਹੋਣੀ, ਤੇ ਤੁਸੀਂ ਮਰਜ ਕਰਕੇ ਹਾਂ ਮਰਜ ਕਰਕੇ ਛੋਟਾ ਕਰ ਸਕਦੇ ਆ। ਤੇ ਤੁਹਾਡੀ ਪਰਸਨਲ ਇਨਫੋਰਮੇਸ਼ਨ ਤੇ ਉਹ ਮੈਂ ਤੁਹਾਨੂੰ ਦੱਸ ਚੱਕਿਆ, ਹਨਾ। ਤੇ ਉਹ ਸਾਰਾ ਕੁਝ ਫਿਲ ਕਰਨ ਤੋਂ ਬਾਅਦ ਤੁਸੀਂ ਉਹਨੂੰ ਇੱਕ ਉਹਦੀ ਜਦੋਂ ਉਹਨੂੰ ਸਬਮਿਟ ਕਰੋਗੇ ਤੇ ਇੱਕ PDF ਫਾਈਲ ਨਿਕਲ ਕੇ ਆਊਗੀ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਊਗਾ। ਉਹ PDF ਵੀ ਤੁਸੀਂ ਸਿਕਿਉਰ ਕਰਕੇ ਆਪਣੇ ਕੋਲ ਰੱਖਣੀ ਆ, ਕਿ ਜਦੋਂ ਤੁਸੀਂ ਏਅਰਪੋਰਟ ਤੇ ਜਾਓ ਤੇ ਜਦੋਂ ਤੁਸੀਂ ਬੋਰਡਿੰਗ ਕਰਨਾ ਤੇ ਉਹਨਾਂ ਨੇ ਤੁਹਾਡਾ ਏਅਰ ਸੁਵਿਧਾ ਦਾ ਫਾਰਮ ਵੀ ਦੇਖਣਾ ਕਿ ਹਾਂ ਤੁਸੀਂ ਭਰਿਆ ਹੋਇਆ, ਦੈਨ ਤੁਹਾਨੂੰ ਫਲਾਈਟ 'ਚ ਐਂਟਰੀ ਮਿਲ ਜਾਏ। ਜਿਹੜਾ ਫਾਰਮ ਆਪਾਂ ਆਨਲਾਈਨ ਭਰਨਾ ਹੈ,
हाँ जिहड़ा ओदा आप तुसीं पीडीएफ भरिया बना ओहदा लेना। पीडीएफ बन के ऑटोमेटिक तुहाडे सामने आ जाना तुहाडी ईमेल आईडी ते। अच्छा ईमेल आ जाना, ओदा प्रिंट हाँ आउट कर लेना हाँ वो बीएससी। आपां अच्छा दिखा देंगे इन्हां नूं, है ना, अपने को हैगा जो भी। आपां वीडियो च पा रहे हैं हाँ अच्छी। अच्छा ओहो जिहड़ा प्रिंट आउट आ ओहो आपां कढ़ा के उत्थे दिखाउणा है, हाँ ते उत्थे ऐप उप दिखाउणी है कोई सुविधा वाले दी, इक कोई कल्ला ऐप पीडीएफ नहीं, वो दिखाउणा पीडीएफ दिखाउणा। कि मैं फार्म भरया हाँ फार्म भरिया होया ओ कैनेडा च भी दिखाउणा ते इंडिया च इंडिया भी। लैंड करके, जदों इत्थे इमीग्रेशन नूं दिखाउणा, हाँ देन जदों आपां इंडिया लैंड करना ਉੱਥੇ ਇਮੀਗ੍ਰੇਸ਼ਨ ਨੇ ਵੀ ਆਪਣਾ ਚੈੱਕ ਕਰਨਾ ਕਿ ਤੁਹਾਡੇ ਕੋਲ ਹੈਗਾ ਤੁਸੀਂ ਪ੍ਰੂਫ ਆਫ ਵੈਕਸੀਨੇਸ਼ਨ ਤੇ। ਬੈਟਰ ਰਹੂਗਾ ਕਿ ਤੁਸੀਂ ਪ੍ਰਿੰਟ ਆਊਟ ਕਢਾ ਲਓ, ਕਿ ਮੋਬਾਈਲ 'ਚ ਵਾਰ ਵਾਰ ਲੱਭਣ ਨਾਲੋਂ ਤੁਹਾਨੂੰ ਟ੍ਰਬਲ ਹੁੰਦਾ, ਤੇ ਅੱਛਾ ਪੀਡੀਐਫ ਵੀ ਦੇਖ ਵੀ ਲੈਂਦੇ ਹਾਂ ਤਾਂ ਅਸੀਂ। ਪੀਡੀਐਫ ਵੀ ਦੇਖ ਲੈਂਦੇ ਆ, ਜੇ ਤੁਸੀਂ ਪ੍ਰਿੰਟ ਆਊਟ ਕਢਾ ਕੇ ਲੈ ਜਾਓਗੇ ਤਾਂ ਇਕੱਠਾ ਇੱਕੇ ਵਾਰ ਉਹਨਾਂ ਨੂੰ ਨਹੀਂ ਦਿਖਾ ਅਸੀਂ ਇਹੀ ਸਕਦੇ ਹਾਂ ਕਿ ਵੀ ਪ੍ਰਿੰਟ ਆਊਟ ਹੀ ਕਢਾਓ, ਕਿਉਂਕਿ ਆਪਾਂ ਕਿਹੜਾ ਰੋਜ਼ ਰੋਜ਼ ਚੱਲਦਾ ਬੰਦਾ ਕਈ ਵਾਰ ਜਿਹੜਾ, ਮੋਬਾਈਲ ਨਹੀਂ ਚੱਲਦਾ, ਕਈ ਕਈ ਵਾਰ ਚੀਜ਼ਾਂ ਕੁਝ ਵੀ ਹੋ ਹੁੰਦੀਆਂ। ਸਕਦਾ ਹਾਂ ਹੈ ਵੀ ਪੀਡੀਐਫ ਤੁਸੀਂ ਪ੍ਰਿੰਟ ਆਊਟ ਕਢਾ ਕੇ ਲੈ ਕੇ ਜਾਓ। ਅੱਛਾ ਫਿਰ ਉਹ ਦੋ ਚੀਜ਼ਾਂ ਹੁੰਦੀਆਂ, ਇੱਕ ਫਾਰਮ ਦਾ ਪ੍ਰਿੰਟ ਆਊਟ, ਇੱਕ ਆਪਣਾ ਹੁੰਦਾ ਜਿਹੜਾ ਕੋਵਿਡ ਜਿਹੜਾ ਆਪਾਂ ਟੈਸਟ ਕਰਾਇਆ ਹੁੰਦਾ ਇਹਦਾ ਪ੍ਰਿੰਟ ਆਊਟ। ਹਾਂ ਇਹ ਦੋਨੇ ਚੀਜ਼ਾਂ ਕੋਵਿਡ ਰਿਲੇਟਡ ਆਪਾਂ ਨੂੰ ਚਾਹੀਦੀਆਂ ਜਾਣ ਲਈ, ਹਾਂ ਹੋਰ ਕੋਈ ਚੀਜ਼ ਕੋਵਿਡ ਰਿਲੇਟਡ ਚਾਹੀਦੀ ਆਪਾਂ ਨਹੀਂ, ਨੂੰ ਜਾਣ ਹੋਰ ਲਈ, ਕੁਝ ਨਹੀਂ ਚਾਹੀਦਾ। ਤੇ ਜਿਹੜਾ ਆਪਾਂ ਫੁੱਲੀ ਵੈਕਸੀਨੇਸ਼ਨ ਆ ਜਾਂ ਉਹ ਵੀ ਉਹ ਚਾਹੀਦਾ ਹੈ। ਪ੍ਰੂਫ ਆਫ ਵੈਕਸੀਨੇਸ਼ਨ ਆ, ਉਹਦੇ ਉਹਨੇ ਕਵਰ ਕਰ ਲੈਣਾ ਤੁਹਾਡਾ ਸਾਰਾ, ਕਿ ਤੁਹਾਡੇ ਕੋਲ ਪ੍ਰੂਫ ਆਫ ਵੈਕਸੀਨੇਸ਼ਨ ਹੈਗਾ ਨਾ ਡਾਕੂਮੈਂਟ। ਉਹ ਜਿਹਦਾ ਆਪਾਂ ਅਪਲੋਡ ਕੀਤਾ ਸੀ ਉਹਦੇ ਚ ਸੁਵਿਧਾ ਵਾਲੀ ਚ, ਹਾਂ ਉਹਨੇ ਸਾਰਾ ਕੁਝ ਕਵਰ ਕਰ ਲੈਣਾ। ਹਾਂ ਤੇ ਜਿੱਦਾਂ ਮੈਂ ਏਅਰਪੋਰਟ ਤੇ ਗਿਆ, ਤੇ ਸਭ ਨੂੰ ਪਹਿਲਾਂ ਜੇ ਤੁਸੀਂ ਏਅਰਪੋਰਟ ਤੇ ਐਂਟਰੀ ਲੈਣੀ ਆ, ਹੈ ਨਾ, ਤੁਸੀਂ ਬੋਰਡਿੰਗ ਪਾਸ ਲੈਣਾ, ਤੇ ਤੁਹਾਨੂੰ ਤੁਹਾਡੇ ਹੱਥ 'ਚ ਤੁਹਾਡਾ ਪ੍ਰੂਫ ਆਫ ਵੈਕਸੀਨੇਸ਼ਨ, ਏਅਰ ਸੁਵਿਧਾ ਫਾਰਮ ਦੀ ਪੀਡੀਐਫ ਫਾਈਲ ਜਾਂ ਪ੍ਰਿੰਟ ਆਊਟ, ਇਹ ਸਭ ਚੀਜ਼ਾਂ ਤੁਹਾਡੇ ਹੱਥ 'ਚ, ਤੇ ਜਾਂ ਤੁਹਾਡੀ ਟਿਕਟ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਆ, ਹੈ ਨਾ, ਜਿਹੜੀ ਮੋਸਟ ਇੰਪੋਰਟੈਂਟ ਆ। ਦੈਨ ਉਹ ਚੀਜ਼ਾਂ ਉਹਨਾਂ ਨੂੰ ਦਿਖਾ ਕੇ ਤੁਸੀਂ ਬੋਰਡਿੰਗ ਪਾਸ ਲੈ ਸਕਦੇ ਆ, ਤੇ ਜਾਂ ਤਾਂ ਤੁਸੀਂ ਲਾਈਨਅਪ 'ਚ ਲੱਗ ਸਕਦੇ ਆ ਬੋਰਡਿੰਗ ਪਾਸ ਵਾਸਤੇ, ਤੇ ਇੱਕ ਸਾਈਡ ਤੇ ਸੈਲਫ ਚੈੱਕਆਊਟ ਬਣੇ ਹੋਏ ਆ, ਹੈ ਨਾ, ਉਹਦੇ ਤੇ ਤੁਸੀਂ ਜਾ ਕੇ ਆਪਣਾ ਬੋਰਡਿੰਗ ਪਾਸ ਖੁਦ ਇਸ਼ੂ ਕਰ ਸਕਦੇ ਆ। ਤੁਹਾਨੂੰ ਕੁਛ ਨਹੀਂ, ਇੰਨਾ ਜ਼ਿਆਦਾ ਡਿਟੇਲਸ ਨਹੀਂ ਭਰਨੇ ਪੈਣੇ, ਤੁਹਾਨੂੰ ਆਪਣਾ ਪਾਸਪੋਰਟ ਸਕੈਨ ਕਰਨਾ, ਤੇ ਫਲਾਈਟ ਨੰਬਰ ਤੇ ਟਿਕਟ ਨੰਬਰ ਉਹਦੇ ਤੇ ਤੁਸੀਂ ਜਦੋਂ ਫਿਲ ਕਰੋਗੇ ਤਾਂ ਤੁਹਾਡੀ ਸਾਰੀ ਡਿਟੇਲ ਆ ਜਾਣੀ ਉਹਦੇ ਤੇ, ਹੈ ਨਾ। ਉਹਦੇ ਨਾਲ ਤੁਹਾਨੂੰ ਇੱਕ ਹੈਲਪ ਹੋ ਜਾਣੀ ਕਿ ਤੁਹਾਡਾ ਟਾਈਮ ਵੀ ਸੇਵ ਹੋ ਜਾਣਾ, ਵਿਦਇਨ 5 ਮਿੰਟਸ ਤੁਸੀਂ ਬੋਰਡਿੰਗ ਵੀ ਆਪਣਾ ਇਸ਼ੂ ਕਰ ਲੈਣਾ, ਤੇ ਲਗੇਜ ਵਾਸਤੇ ਰਿਸੀਪਟਸ ਵੀ ਨਿਕਲ ਆਉਣੀਆਂ ਜਿਹੜੀਆਂ ਤੁਹਾਨੂੰ ਉਹਦੇ ਤੇ ਲਾ ਕੇ, ਤਾਂ ਤੁਸੀਂ ਆਪਣਾ ਇਮੀਗ੍ਰੇਸ਼ਨ ਲਈ ਅੰਦਰ ਐਂਟਰੀ ਲੈ ਸਕਦੇ ਆ। ਹੁਣ ਆਪਾਂ ਜਿਵੇਂ ਇੰਡੀਆ ਜਿਵੇਂ ਲੈਂਡ ਕਰਨਾ, ਹੈ ਨਾ, ਜਿਵੇਂ ਮੈਂ ਲੈਂਡ ਕੀਤਾ ਸੀਗਾ, ਤਾਂ ਸਭ ਨੂੰ ਪਹਿਲਾਂ ਫਲਾਈਟ 'ਚੋਂ ਬਾਹਰ ਆਉਂਦੇ ਹੀ ਉਹਨਾਂ ਨੇ ਮੇਰਾ ਬੋਰਡਿੰਗ ਪਾਸ ਚੈੱਕ ਕੀਤਾ ਤੇ ਪ੍ਰੂਫ ਆਫ ਵੈਕਸੀਨੇਸ਼ਨ ਚੈੱਕ ਕੀਤਾ, ਤੇ ਉਹਦੇ ਤੇ ਡਿਪਾਰਚਰ ਲਗਾ ਕੇ ਤੇ ਮੈਨੂੰ ਅੱਗੇ ਜਾਣ ਲਈ ਕਹਿਤਾ। ਦੈਨ ਇਮੀਗ੍ਰੇਸ਼ਨ ਤੇ ਜਾ ਕੇ ਜਿਵੇਂ ਨਾਰਮਲ ਪ੍ਰੋਸੀਜਰ ਫਾਲੋ ਹੁੰਦਾ, ਉਹਦੇ ਇਮੀਗ੍ਰੇਸ਼ਨ ਸੇ ਉਹਨਾਂ ਨੇ ਮੇਰਾ ਦੇਖਿਆ, ਪਾਸਪੋਰਟ ਸਕੈਨ ਕੀਤਾ, ਮੇਰੀ ਡਿਟੇਲਸ ਚੈੱਕ ਕੀਤੀ। ਕਾਫੀ ਲਾਈਨਅਪ ਹੁੰਦਾ ਏਅਰਪੋਰਟ ਤੇ ਉੱਥੇ, ਤਾਂ ਕਰਕੇ ਤੁਹਾਨੂੰ ਅਲੱਗ ਅਲੱਗ ਉਹਨਾਂ ਨੇ ਲਾਈਨ ਡਿਵਾਈਡ ਕਰ ਦੇਣਾ, ਹੈ ਨਾ, ਤੇ ਉਹਦੇ ਤੇ ਤੁਹਾਨੂੰ ਵੇਟ ਕਰਨਾ ਪੈਣਾ, ਕਿਉਂਕਿ ਉੱਥੇ ਸੈਲਫ ਚੈੱਕਆਊਟ ਤਾਂ ਹੈ ਨਹੀਂ, ਤੇ ਉਹਦੇ 'ਚ ਤੁਹਾਨੂੰ ਉਹ ਕਰਕੇ ਤੇ ਤੁਹਾਨੂੰ ਉਹਨਾਂ ਨੇ ਬਾਹਰ ਜਾਣ ਲਈ ਕਹਿ ਦੇਣਾ। ਉੱਥੇ ਇੱਕ ਚੀਜ਼ ਹੋਰ, ਜਿਵੇਂ ਫੋਰਨ ਪਾਸਪੋਰਟ ਹੋਲਡਰ ਵਾਸਤੇ ਡਿਫਰੈਂਟ ਲਾਈਨ ਹੁੰਦੀ ਆ, ਤੇ ਰੈਸੀਡੈਂਸ ਵੀ ਕੰਟਰੀ ਰੈਸੀਡੈਂਸ ਵਾਸਤੇ ਡਿਫਰੈਂਟ ਲਾਈਨ ਹੁੰਦੀ ਆ, ਤੇ ਉਹਦੇ ਨਾਲ ਤੁਹਾਨੂੰ ਹੈਲਪ ਹੋ ਜਾਂਦੀ ਹੈ, ਤੁਹਾਡਾ ਟਾਈਮ ਵੀ ਸੇਵ ਹੋ ਜਾਂਦਾ। ਆਪਾਂ ਸਿਰਫ ਉੱਥੇ ਜਿਹੜੇ ਪੀਡੀਐਫ ਨੇ ਜਾਂ ਪ੍ਰਿੰਟ ਆਊਟ ਨੇ ਸੁਵਿਧਾ ਵਾਲੇ ਐਪ ਵਾਲੇ ਤੇ ਫੁੱਲੀ ਵੈਕਸੀਨੇਸ਼ਨ ਉਹ ਵਾਲੇ। ਤੁਹਾਨੂੰ ਉਹਨਾਂ ਨੇ ਜਦੋਂ ਤੁਸੀਂ ਪਲੇਨ ਤੋਂ ਬਾਹਰ ਆਉਂਦੇ ਆ ਨਾ, ਹਾਂ ਤਾਂ ਉਦੋਂ ਹੀ ਚੈੱਕ ਕਰ ਲੈਣੇ, ਉਹਦੇ ਤੋਂ ਬਾਅਦ ਕਿਤੇ ਚੈੱਕ ਨਹੀਂ ਹੋਣੇ। ਉਹਦੇ ਹੀ ਚੈੱਕ ਕਰਨੇ, ਹਾਂਜੀ, ਮਤਲਬ ਉਹ ਪ੍ਰਿੰਟ ਆਊਟ ਹੀ ਚੈੱਕ ਕਰਨੇ ਪ੍ਰਿੰਟ ਆਊਟ ਜਾਂ ਐਪ ਨੂੰ ਪੀਡੀਐਫ, ਆਪਾਂ ਫੋਨ 'ਚ ਕੋਈ ਨਹੀਂ ਲੈ ਕੇ ਜਾਣੀ ਜਿੱਦਾਂ ਲੋਡ ਨਹੀਂ ਹੁੰਦੀ। ਲੋਡ ਨਹੀਂ, ਫਿਰ ਜੇ ਤੁਹਾਨੂੰ ਪ੍ਰਿੰਟ ਆਊਟ ਦੇਖ ਲੇ, ਜਾਂ ਪ੍ਰਿੰਟ ਆਊਟ ਦਿਖਾ ਦਿਓ, ਜਾਂ ਤੁਹਾਡੇ ਕੋਲ ਪ੍ਰਿੰਟ ਆਊਟ ਨਹੀਂ ਹੈਗੇ ਤਾਂ ਤੁਸੀਂ ਆਪਣਾ ਫੋਨ 'ਚ ਹੈਗਾ ਜਿਵੇਂ ਤੁਹਾਡੇ ਜਿਵੇਂ ਕੋਲ ਆਪਾਂ ਦਿਖਾ ਦਿਓ। ਦੱਸਿਆ ਉਹੀ ਹਾਂ, ਦਿਖਾ ਦਿਓ ਪੀਡੀਐਫ ਦਿਖਾ ਮੇਕ ਦਿਓ। ਸ਼ੋਰ ਤੁਸੀਂ ਪ੍ਰਿੰਟ ਆਊਟ ਹੀ ਕੱਢ ਕੇ ਲੈ ਹਾਂਜੀ, ਜਾਓ, ਅਸੀਂ ਇਹ ਸੁਜੈਸਟ ਕਰਾਂਗੇ ਸੇਫ ਪ੍ਰਿੰਟ ਸਾਈਡ ਆਊਟ। ਚੱਲੇ ਹੋ। ਹਾਂਜੀ, ਤੇ ਇਹ ਸੀਗੀ ਜੀ ਆਪਣੀ ਵੀਡੀਓ, ਤੇ ਧੰਨਵਾਦ ਕਰਦੇ ਆਪਾਂ ਸੁਰਿੰਦਰ ਦਾ ਵੀ, ਇਹਨੇ ਆਪਣੇ ਆਪ ਦਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕੀਤਾ, ਆਪਣੇ ਸਾਰਿਆਂ ਨਾਲ ਸ਼ੇਅਰ ਕੀਤਾ। ਤੇ ਜੇ ਤੁਹਾਨੂੰ ਕੋਈ ਵੀ ਕੁਐਸਚਨ ਹੋਇਆ ਵੀਡੀਓ ਦੇ ਰਿਗਾਰਡਿੰਗ, ਕੋਈ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਕਮੈਂਟ ਦਾ ਅਸੀਂ ਰਿਪਲਾਈ ਕਰੀਏ, ਹੈ ਨਾ, ਪੂਰਾ ਪ੍ਰੋਪਰਲੀ ਜਿੰਨੀ ਕਿ ਸਾਨੂੰ ਨੌਲੇਜ ਤੇ ਹੈਗੀ ਆ। ਨੈਕਸਟ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਮੈਂ ਇੰਡੀਆ ਤੋਂ ਟੇਕ ਆਫ ਕੀਤਾ ਸੀਗਾ ਤੇ ਮੈਨੂੰ ਕਿਹੜੇ ਕਿਹੜੇ ਪ੍ਰੋਸੀਜਰ ਫਾਲੋ ਕਰਨੇ ਪਏ ਸੀ, ਤੇ ਕੈਨੇਡਾ ਆ ਕੇ ਮੈਨੂੰ ਕੀ ਕਰਨਾ ਪਿਆ ਹਾਂ। ਸੀਗਾ। ਨੈਕਸਟ ਵੀਡੀਓ ਸਟੇ ਟਿਊਨ ਰਹੋ ਤੁਸੀਂ, ਆਪਾਂ ਦੱਸਾਂਗੇ ਕਿ ਜਦੋਂ ਇੰਡੀਆ ਤੋਂ ਬੰਦੇ ਨੇ ਕੈਨੇਡਾ ਆਉਣਾ ਹੈ ਵੀ ਕਿਹੜੇ ਕਿਹੜੇ ਪ੍ਰੋਸੀਜਰ ਨੇ। ਅੱਛਾ ਜੀ, ਫਿਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਸਾਰਿਆਂ ਨੂੰ। ਅਕਾਲ ਜੀ।